अस्सलामु अलैकुम मेरे सज्जनों मित्रों बेलियो, मैं हूं आप लोगों का दोस्त वजीर अली और आप देख रहे हैं आपका अपना यूट्यूब चैनल नफा टीवी एचडी। आज की वीडियो बड़ी खास है। आज की वीडियो में हम पाकिस्तान के बहुत बड़े शिकारी राजा जफर अल मकीम चीचावतनी उनका इंटरव्यू किया, और इस इंटरव्यू के लिए हमारे साथ तावन किया, बल्कि पाकिस्तान में जितनी वीडियो बनाई जाती है सबके लिए हमारे साथ तावन करते हैं जनाब ताहिर अदरीस जंजुवाल मकीम अमेरिका। तो दोस्तों आइए हम राजा जफर साहब का इंटरव्यू का आगाज करते हैं। अस्सलामु अलैकुम जनाब मोहतरम। वालेकुम अस्सलाम जनाब, कैसी हैं तबीयत? ने अल्लाह का शुक्र, तुसी सुनाओ ठीक हो? जी अल्हम्दुलिल्लाह जनाब, मैं थोड़ा तह दिल नाल शुक्र गुजार हाँ कि तुसी जनाब सानू अपने कीमती टाइम विचों जनाब टाइम दिता। ਨਹੀਂ ਕੋਈ ਗੱਲ, ਠੀਕ ਆ, ਸ਼ੁਕਰ ਅੱਲਾ ਦਾ ਜਿਹੜੀ ਘੜੀ ਲੰਘਦੀ ਪਈ ਹੈ, ਮਾਸ਼ਾਅੱਲਾ ਅੱਲਾ ਦਾ ਬੜਾ ਕਰਮ ਹੈ। ਜਨਾਬ ਮੁਹਤਰਮ ਆਪਣਾ ਪੂਰਾ ਨਾਮ ਕੀ ਹੈ? ਮੇਰਾ ਨਾਮ ਜੀ ਰਾਜਾ ਮੁਹੰਮਦ ਜ਼ਫਰ ਖਾਨ ਹੈ। ਰਾਜਾ ਮੁਹੰਮਦ ਜ਼ਫਰ ਖਾਨ ਜੀ, 3812 ਐਲ ਸਾਡੀ ਰਹਿਸ਼ ਹੈ ਚੀਚਾਵਤਨੀ ਦੇ ਬਿਲਕੁਲ ਨਾਲ। 3812 ਐਲ ਚੀਚਾਵਤਨੀ ਦੇ ਬਿਲਕੁਲ ਨਾਲ? ਹਾਂ ਜੀ, ਮਾਸ਼ਾਅੱਲਾ। ਉਮਰ ਆਪਣੀ ਇਸ ਟਾਈਮ ਕਿੰਨੀ ਹੋਵੇ? ਮੇਰੀ ਉਮਰ ਇਸ ਵੇਲੇ ਹੋ ਗਈ ਜੀ 76 ਸਾਲ ਤੇ 4 ਮਹੀਨੇ। ਮਾਸ਼ਾਅੱਲਾ, ਯਾਨੀ ਕਿ ਸਰ ਤੁਹਾਨੂੰ ਉਸ ਜ਼ਮਾਨੇ ਤੁਸੀਂ ਪੈਦਾ ਹੋਏ ਸੀ ਉਸ ਵਕਤ ਵੀ ਯਾਨੀ ਮਹੀਨਿਆਂ ਦਾ ਪਤਾ, ਦਿਨਾਂ ਦਾ ਪਤਾ? ਹਾਂਜੀ ਬਿਲਕੁਲ, ਮੇਰੀ ਤਾਰੀਖ ਪੈਦਾਇਸ਼ ਹੈ 26 ਅਕਤੂਬਰ 1946 ਦੀ। 26 ਅਕਤੂਬਰ 1946 ਜੀ, ਯਾਨੀ ਕਿ ਪਾਕਿਸਤਾਨ ਬਣਨ ਤੋਂ ਕੋਈ 10 ਮਹੀਨੇ ਪਹਿਲੇ, 8-10 ਮਹੀਨੇ ਪਹਿਲੇ। ਹਾਂਜੀ, ਤੁਸੀਂ ਤਾਂ ਸਰ ਪਾਕਿਸਤਾਨ ਨੂੰ ਬਣਦਿਆਂ ਵੇਖਿਆ? ਨਹੀਂ ਜੀ, ਕਿੱਥੇ ਵੇਖਿਆ, ਨਹੀਂ ਵੇਖਿਆ ਉਸ ਵੇਲੇ ਅਸੀਂ ਵੇਖਣ ਦੇ। ਹਾਂ ਮੈਂ ਮਾਜ਼ਰ ਚਾਹੁੰਦਾ ਸਰ। ਜਨਾਬ ਸ਼ੌਕ ਸ਼ਿਕਾਰ ਵਿੱਚ ਕਿਸ ਉਮਰ 'ਚ ਆਏ ਤੁਸੀਂ? ਮੈਂ ਪਹਿਲਾ ਕੁੱਤਾ ਰੱਖਿਆ ਜਿਸ ਵੇਲੇ ਮੈਂ 8ਵੀਂ 'ਚ ਸਾਂ। 8ਵੀਂ ਦੇ ਵਿੱਚ ਉਸ ਵੇਲੇ ਮੈਂ ਪਹਿਲਾ ਕੁੱਤਾ ਰੱਖਿਆ। ਇਹ ਮੇਰਾ ਖਿਆਲ ਉਹ ਹੈ ਸੀ, ਮਿਕਸ ਸੀਗਾ, ਗੁਲਟੇਰ ਬੂਲੀ ਮਿਕਸ ਸੀਗਾ ਜੀ, ਉਹ ਮੈਂ ਪਹਿਲਾ ਕੁੱਤਾ ਰੱਖਿਆ। ਤੇ ਬੂਲੀਆਂ ਤੋਂ ਇਲਾਵਾ ਆਪਾਂ ਨੂੰ ਕਿਹੜੇ ਕੁੱਤਿਆਂ ਦਾ ਸ਼ੌਕ ਸੀ? ਬੂਲੀਆਂ ਤੋਂ ਇਲਾਵਾ ਮੈਂ ਸ਼ਿਕਾਰੀ ਰੱਖੇ ਆ ਤਕਰੀਬਨ ਕੋਈ 20 ਸਾਲ ਮੈਂ ਸ਼ਿਕਾਰੀ ਕੁੱਤੇ ਦੌੜਾਏ ਆ, ਤੇ ਜਿਹਦੇ ਵਿੱਚ ਮੈਂ ਕੋਰ ਸਿੰਘ ਦੀਆਂ ਵੀ ਅਤੇ ਟਰੈਕ ਦੀਆਂ ਰੇਸਾਂ ਦੇ ਵਿੱਚ ਹਿੱਸਾ ਲੈਂਦਾ ਰਿਹਾ। 26-27 ਕੁੱਤੇ ਜਿਹੜੇ ਇੰਪੋਰਟ ਕੀਤੇ ਮੈਂ, ਉਹਨਾਂ ਦੀਆਂ ਬਰੀਡਾਂ ਬਣਾਈਆਂ, ਬਰੀਡਾਂ ਬਣਾ ਕੇ ਅਤੇ ਉਹ ਵੀ ਦੌੜਾਏ, ਬਲੈਤੀ ਵੀ ਦੌੜਾਏ। ਸਨ 2000 'ਚ ਆਣ ਕੇ ਮੈਂ ਫਿਰ ਉਹ ਬਿਲਕੁਲ ਖਤਮ ਕਰਤਾ ਸ਼ੌਕ। ਫਿਰ ਨਿਰਾ ਬੂਲੀਆਂ ਵਾਲੇ ਪਾਸੇ ਹੋ ਗਏ। ਹਾਂ, 2000 'ਚ ਨਹੀਂ, ਬੂਲੀਆਂ ਵਾਲੇ ਤਾਂ ਮਤਲਬ ਸ਼ੁਰੂ ਤੋਂ ਸ਼ੌਕ ਤਾਂ ਬੂਲੀਆਂ ਦਾ ਆਇਆ ਸੀ, ਤੇ ਪਹਿਲੇ ਜ਼ਿਆਦਾ ਵੱਡੇ ਭਾਈ ਸਾਹਿਬ ਸਨ ਮੇਰੇ, ਰਾਜਾ ਅਲੀ ਅਸਗਰ ਨੰਬਰਦਾਰ, ਉਹਨਾਂ ਨੂੰ ਸ਼ੌਕ ਸੀ। ਉਹ ਸਨ 81 'ਚ ਆਣ ਕੇ ਫੌਤ ਹੋ ਗਏ, ਅੱਲਾ ਉਹਨਾਂ ਨੂੰ ਜਨਮ ਨਸੀਬ ਕਰੇ। ਉਹ ਵੀ ਆਪਣੇ ਦੌਰ ਦੇ ਵਿੱਚ ਜਿਤਨੇ ਮੈਚ ਹੁੰਦੇ ਸਨ ਉਹਨਾਂ 'ਚ ਤਕਰੀਬਨ ਉਹ
ਸਾਲਸੀ ਕਰਦੇ ਹੁੰਦੇ ਸਨ ਅਤੇ ਬਸ ਉਹਨਾਂ ਦੇ ਫੌਤ ਹੋਣ ਤੋਂ ਬਾਅਦ ਮੈਂ ਬੋਲੀ ਰੱਖੀ ਰੱਖੇ ਗੋ ਮੈਂ ਉਦੋਂ ਲੜਾਏ ਨਹੀਂ ਲੇਕਿਨ ਮੈਂ ਰੱਖੀ ਰੱਖੇ ਇਸ ਵਾਸਤੇ ਕਿ ਜੇ ਮੈਂ ਛੱਡ ਦਿੰਦਾ ਨਾ ਅਤੇ ਕਿਸੇ ਨਹੀਂ ਸੀ ਕਹਿਣਾ ਵੀ ਚੰਗਾ ਕੀਤਾ ਛੱਡ ਦਿੱਤੇ ਸੀ ਹਰ ਕਿਸੇ ਕਹਿਣਾ ਸੀ ਵੀ ਨੰਬਰਦਾਰ ਸਾਹਿਬ ਫੌਤ ਹੋ ਗਿਆ ਪਿੱਛੋਂ ਖਾਤਾ ਹੀ ਕੋਈ ਨਹੀਂ ਇਸ ਵਾਸਤੇ ਮੈਂ ਰੱਖੀ ਰੱਖੇ ਅਤੇ ਨਾਲ ਸ਼ਿਕਾਰੀ ਵੀ ਰੱਖੀ ਰੱਖੇ ਅਤੇ ਉਹ ਸ਼ਿਕਾਰੀਆਂ ਦਾ ਤਿੰਨ ਨਾਲ ਜੋੜ ਕੋਈ ਨਹੀਂ ਸੀ ਫਿਰ ਮੇਰਾ ਵਾਸਤਾ ਬਣ ਗਿਆ ਜ਼ੁਲਫਕਾਰ ਕੱਟੇ ਦੇ ਨਾਲ ਜ਼ੁਲਫਕਾਰ ਕੱਟਾ ਆਇਆ ਸੀ ਮੇਰੇ ਪਤਰੀਏ ਦਾ ਬੇਲੀ ਮੇਰਾ ਪਤਰੀਆ ਜ਼ੁਲਫਕਾਰ ਨੰਬਰਦਾਰ ਰਾਜਾ ਦੀ ਅਸਗਰ ਦਾ ਬੇਟਾ ਉਹ ਇੰਗਲੈਂਡ ਸੀ ਉੱਥੋਂ ਇਹ ਜ਼ੁਲਫਕਾਰ ਕੱਟੇ ਦਾ ਬੇਲੀ ਬਣਿਆ ਉਹਦੇ ਜ਼ਰੀਏ ਨਾਲ ਜ਼ੁਲਫਕਾਰ ਕੱਟਾ ਇੱਥੇ ਮੇਰੇ ਕੋਲ ਆਇਆ ਅਤੇ ਉਹਨੇ ਸੰਨ 92 'ਚ ਪਹਿਲਾ ਮੈਚ ਲੜਾਇਆ ਇੱਥੇ ਡੁਡਿਆਲ ਜਿਹਦੇ 'ਚ ਉਹਨੇ ਮੇਰੀ ਇਮਦਾਦ ਲਈ ਵੀ ਮੈਂ ਤਾਂ ਇੱਥੇ ਨੌਵਾਰਦ ਹਾਂ ਅਤੇ ਮੇਰੀ ਇਮਦਾਦ ਕਰੋ ਅਤੇ ਮੇਰਾ ਮੈਚ ਲੜ ਕੇ ਲੜਾਓ ਉਹ ਫਿਰ ਉੱਥੋਂ ਮੈਂ ਬੱਸ ਭਰ ਕੇ ਅਤੇ ਇੱਕ ਵੈਗਨ ਭਰ ਕੇ ਲੱਗਿਆ ਕੁੱਤਿਆਂ ਦੀ ਉਹਦਾ ਮੈਚ ਲੜਾਇਆ ਉੱਥੋਂ ਉਹਦਾ ਤਿਲਕ ਵਧਿਆ ਫਿਰ ਬਹੁਤ ਅੱਛਾ ਸ਼ੌਕੀਨ ਸੀ ਬਹੁਤ ਦਲੇਰ ਸ਼ੌਕੀਨ ਅਤੇ ਇਹੋ ਜਿਹੇ ਸ਼ਿਕਾਰੀ ਘੱਟ ਪੈਦਾ ਹੁੰਦੇ ਆ ਜ਼ੁਲਫਕਾਰ ਦੇ ਨਹੀਂ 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 ਇਹ ਗਰੁੱਪਿੰਗ ਜਿਹੜੀ ਹੈ ਬਹੁਤ ਲੇਟ ਚੱਲੀ ਹੈ ਸਰ ਇਹ ਗਰੁੱਪਿੰਗ ਦੀ ਵੀ ਇੱਕ ਵਜ੍ਹਾ ਹੈ ਸ਼ਿਕਾਰੀ ਕੁੱਤਿਆਂ ਦੇ ਵਿੱਚ ਪਹਿਲੇ ਗਰੁੱਪਿੰਗ ਸ਼ੁਰੂ ਹੋਈ ਇਹ ਹੈ ਸੰਨ ਤਕਰੀਬਨ 84-85 ਦੀ ਗੱਲ ਪਹਿਲੇ ਪਹਿਲੇ ਸ਼ਿਕਾਰੀ ਕੁੱਤਿਆਂ ਦੇ ਵੀ ਜਿਹੜੇ ਨਾ ਰਾਊਂਡ ਨਿਕਲਦੇ ਸਨ ਪਰਚੀਆਂ ਨਿਕਲਦੀਆਂ ਸਨ ਅਤੇ ਫਰਜ਼ ਕਰੋ ਮੈਂ ਦੋ ਕੁੱਤੇ ਪਾਏ ਨਾ ਰੇਸ ਦੇ ਵਿੱਚ ਮੇਰੇ ਦੋਵਾਂ ਦੀ ਪਰਚੀ ਆਪਸ 'ਚ ਆ ਗਈ ਹੈ ਤਾਂ ਉਹ ਮੈਨੂੰ ਭਜਾਉਣੇ ਪੈਂਦੇ ਸੀ ਉਹਨਾਂ 'ਚੋਂ ਇੱਕ ਜਿਹੜਾ ਜ਼ਾਇਆ ਜਾਂਦਾ ਸੀ ਅਤੇ ਇੱਕ ਜਿਹੜਾ ਉਹ ਦੌੜਦਾ ਰਹਿੰਦਾ ਸੀ ਉਹ ਫਿਰ ਜਿਹੜੇ ਬੰਦੇ ਸਮਝਦਾਰ ਸੀ ਉਹਨਾਂ ਨੇ ਸਕੀਮ ਕੱਢੀ ਕਿ ਗਰੁੱਪਿੰਗ ਬਣਾ ਦਿਓ ਇੱਕ ਗਰੁੱਪ ਦੇ ਕੁੱਤੇ ਜਿਹੜੇ ਨਾ ਉਹ 3 ਰਾਊਂਡ ਤੱਕ ਅਲੱਦਾ ਕਰੋ ਜੇ ਫਰਜ਼ ਕਰੋ ਇੱਕ ਗਰੁੱਪ ਦੇ 2 ਪਰਚੀਆਂ ਇਕੱਠੀਆਂ ਨਿਕਲ ਆਉਂਦੀਆਂ ਅਤੇ ਉਹਨੂੰ ਫਿਰ ਵਿੱਚ ਸਿੱਟ ਕੇ ਹੋਰ ਗਰੁੱਪ ਦੀ ਚੁੱਕੋ 3 ਰਾਊਂਡਾਂ ਤੋਂ ਬਾਅਦ ਜਿਹੜੇ ਨਾ ਫਿਰ ਆਪਸ ਦੇ ਵਿੱਚ ਜਿਹੜਾ ਜਿਸ ਤਰ੍ਹਾਂ ਮਰਜ਼ੀ ਆਈ ਜਾਣ ਇਹ ਗਰੁੱਪਿੰਗ ਪਹਿਲੇ ਉੱਥੋਂ ਸ਼ਿਕਾਰੀਆਂ 'ਚ ਸ਼ੁਰੂ ਹੋਈ ਮੈਂ ਜਦੋਂ ਸੰਨ 2000 ਤੋਂ ਬਾਅਦ ਸ਼ਿਕਾਰੀਆਂ ਤੋਂ ਬਾਅਦ ਇੱਧਰ ਬੂਲੀਆਂ ਵਾਲੇ ਪਾਸੇ ਪੂਰੀ ਤਵੱਜੋ ਹੋਈ ਅਤੇ ਇੱਥੇ ਵੀ ਇਹ ਚੱਲ ਰਿਹਾ ਸੀ ਬੂਲੀਆਂ ਦੇ ਵਿੱਚ ਕਿ ਇੱਕ ਜਿਹੜਾ ਅੱਛਾ ਕੁੱਤਾ ਸੀ ਨਾ ਉੱਥੇ ਦੋਵੇਂ ਪਾਰਟੀਆਂ ਜ਼ੋਰ ਲਾਉਣ ਲੱਗ ਪੈਂਦੀਆਂ ਸੀ ਕਿ ਇਹ ਮੈਨੂੰ ਲੱਭੇ ਮੈਚ ਲਈ ਦੂਸਰਾ ਕਹਿੰਦਾ ਸੀ ਮੈਨੂੰ ਲੱਭੇ ਮੈਚ ਲਈ ਅਤੇ ਫਿਰ ਉਹ ਜਿਹੜੇ ਕੋਈ ਪੈਸੇ ਵਾਲੇ ਸ਼ਿਕਾਰੀ ਹੁੰਦੇ ਸੀ ਉਹ ਜਿੱਤ ਜਾਂਦੇ ਸੀ ਉਹ ਜਨਾਬ ਪੈਸੇ ਪਾ ਦਿੰਦੇ ਸੀ ਉਹਨੂੰ ਵੀ ਆਹ ਲੈ 20,000 ਰੁਪਈਆ ਅਤੇ ਕੁੱਤਾ ਤਿਆਰ ਕਰ ਅਤੇ ਮੇਰੇ ਮੈਚ 'ਤੇ ਲੜਾਉਣਾ ਉਹ ਫਿਰ ਦੂਸਰਾ ਫਰੀਕ ਚੁੱਪ ਕਰ ਜਾਂਦਾ ਸੀ ਅਤੇ ਲੋਕ ਰਿਸ਼ਤੇਦਾਰ ਉਹਨਾਂ ਦੇ ਢੋਣ ਸ਼ੁਰੂ ਕਰ ਦਿੰਦੇ ਸੀ ਬਰਾਦਰੀਆਂ ਪੀਰਾਂ ਤੱਕ ਢੋਂਦੇ ਸੀ ਵੀ ਇਹ ਕੁੱਤਾ ਸਾਨੂੰ ਲੱਭੇ ਉਹਦਾ ਫਿਰ ਹੱਲ ਮੈਂ ਇਹੀ ਸੋਚਿਆ ਕਿ ਗਰੁੱਪਿੰਗ ਇੱਥੇ ਹੋਣੀ ਚਾਹੀਦੀ ਹੈ ਬੋਲੀਆਂ ਦੇ ਵਿੱਚ ਵੀ ਮੈਂ ਖੁਦ ਇਹ ਜਿਹੜੀ ਆ ਨਾ ਸਕੀਮ ਸੋਚੀ ਕਿ ਅਗਰ ਬੋਲੀਆਂ ਦੇ ਵਿੱਚ ਗਰੁੱਪਿੰਗ ਹੋ ਜਾਏ ਨਾ ਤਾਂ ਇਹ ਲੋਕਾਂ ਦੇ ਕੱਪੜੇ ਪਾੜਨ ਤੋਂ ਜਾਨ ਛੁੱਟ ਜਾਏ
ਵੀ ਇੱਕ ਬੰਦਾ ਜਿਹੜਾ ਇੱਕ ਗਰੁੱਪ 'ਚ ਸ਼ਾਮਿਲ ਆ ਫਿਰ ਦੂਸਰੇ ਗਰੁੱਪ ਵਾਲਾ ਉਹਦੇ ਕੋਲੋਂ ਮੰਗਦਾ ਨਹੀਂ। ਬਿਲਕੁਲ ਸਹੀ। ਉਹ ਇਸ ਵਜ੍ਹਾ ਤੋਂ ਮੈਂ ਇੱਥੇ ਹੀ ਇਕੱਠ ਕੀਤਾ, ਬਾਹਰ ਇੱਥੇ ਟੈਂਟ ਟੁੰਟ ਲਾਏ, ਇੱਥੇ ਹੀ ਬੈਠੇ ਸੀ। ਆਪਣੇ ਸ਼ੇਖ ਹੁਸੈਨ ਹੈਦਰ ਉਹਨਾਂ ਨੂੰ ਸਦਰ ਬਣਾਇਆ, ਨਵਾਬ ਅਮਾਨੁੱਲਾ ਸਿਆਲ ਅੱਲਾ ਉਹਨਾਂ ਨੂੰ ਜਿੰਨਾ ਨਸੀਬ ਕਰੇ ਉਹਨਾਂ ਨੂੰ ਅਸੀਂ ਸਰਪ੍ਰਸਤ ਆਲਾ ਬਣਾਇਆ, ਅਤੇ ਰਾਏ ਜ਼ਿਆਉਲਾ ਨੂੰ ਜਿਹੜਾ ਵਾਈਸ ਚੇਅਰਮੈਨ ਬਣਾਇਆ, ਅਤੇ ਮੈਂ ਜਨਰਲ ਸੈਕਟਰੀ ਉਹਦਾ ਬਣਿਆ। ਅਤੇ ਉਹ ਗਰੁੱਪ ਜਿਹੜਾ ਨਾ ਅਸੀਂ ਰਾਜੇ ਜਵੇਦ ਸਾਹਿਬ ਨੂੰ ਅਸੀਂ ਆਖਣ ਦੇ ਬਾਵਜੂਦ ਉਹਨਾਂ ਨੇ ਕੋਈ ਉਹਦਾ ਕਬੂਲ ਨਹੀਂ ਕੀਤਾ। ਉਹਨੇ ਕਿਹਾ ਮੈਂ ਬਗੈਰ ਉਹਦੇ ਤੋਂ ਠੀਕ ਹਾਂ। ਅਤੇ ਵੱਡਾ ਬੰਦਾ ਸੀ, ਵੱਡੇ ਦਿਲ ਦਾ ਬੰਦਾ ਸੀ। ਅਤੇ ਉਹ ਗਰੁੱਪ ਅਸੀਂ ਜਨਾਬ ਫਿਰ ਫਰੈਂਡਸ ਗਰੁੱਪ ਜਿਹੜਾ ਉੱਧਰ ਸੀ ਨਾ ਸ਼ਿਕਾਰੀਆਂ ਵਾਲੇ ਪਾਸੇ, ਮੇਰਾ ਉਹੋ ਹੀ ਨਾਂ ਅਸੀਂ ਇੱਥੇ ਫਰੈਂਡਸ ਗਰੁੱਪ 'ਚ ਰੱਖਿਆ। ਪਹਿਲਾ ਗਰੁੱਪ ਜਿਹੜਾ ਪਾਕਿਸਤਾਨ ਦਾ ਉਹ ਫਰੈਂਡਸ ਗਰੁੱਪ, ਜੀ ਹਾਂ। ਦੂਸਰਾ ਗਰੁੱਪ ਹੁੰਦਾ ਸੀ ਡਾਕਟਰ ਖਾਦੀ ਹੋਰਾਂ ਦਾ ਅਤੇ ਖਾਨ ਕਯੂਮ ਹੋਰਾਂ ਦਾ। ਉਹਨਾਂ ਨੇ ਪਾਕ ਇਤਫਾਕ ਗਰੁੱਪ, ਫਿਰ ਸਾਡੇ ਤੋਂ ਬਾਅਦ ਜਿਹੜਾ ਨਾ ਗਰੁੱਪ ਦੇ ਮੁਕਾਬਲੇ 'ਚ ਗਰੁੱਪ ਉਹਨਾਂ ਨੇ ਬਣਾਇਆ, ਅਤੇ ਉਹਨਾਂ ਨੇ ਸ਼ੇਖ ਹੁਸੈਨ ਦੇ ਮੁਕਾਬਲੇ ਦੇ ਵਿੱਚ ਖਾਨੂੰ ਬਲੋਚ ਨੂੰ ਜਿਹੜਾ ਸਦਰ ਬਣਾ ਦਿੱਤਾ, ਚੌਵੀ ਲਾਲ ਵਾਲੇ ਨੂੰ। ਇੱਕ ਦੋ ਸਾਲ ਉਹਨੂੰ ਸਦਰ ਬੁਲਾਉਂਦੇ ਰਹੇ ਉਹ, ਫਿਰ ਬਾਅਦ ਵਿੱਚ ਖਾਨ ਕਯੂਮ ਜਿਹੜਾ ਸੀ ਉਹ ਸਦਰ ਬਣ ਗਿਆ। ਪਾਕ ਇਤਿਹਾਦ ਗਰੁੱਪ ਸੀ, ਹਾਂਜੀ। ਇਹ ਫਿਰ ਜਿੰਨੇ ਵੀ ਗਰੁੱਪ ਬਾਅਦ ਦੇ ਵਿੱਚ, ਇਹ ਇਹਨਾਂ ਗਰੁੱਪਾਂ 'ਚ ਸ਼ਾਖਾ ਨਿਕਲੀਆਂ ਸਮਝ ਲਓ, ਜਿੰਨੀਆਂ ਵੀ ਬਣੀਆਂ। ਕੁਛ ਫਰੈਂਡ ਗਰੁੱਪ 'ਚ ਨਾਲ ਹਟਦੇ ਗਏ, ਕੋਈ ਉਹ ਇਤਿਹਾਦ ਗਰੁੱਪ 'ਚੋਂ ਹਟਦੇ ਗਏ, ਉਹ ਆਪਣੇ ਆਪਣੇ ਗਰੁੱਪ ਜਿਹੜੇ ਫਿਰ ਬਣਾਏ ਗਏ। ਹੁਣ ਤਾਂ ਇੱਟ ਪੱਟਿਆਂ ਗਰੁੱਪ ਨਿਕਲਦਾ, ਕੋਈ ਸ਼ੱਕ ਨਹੀਂ। ਅਤੇ ਹੁਣ ਤਾਂ ਇਹਨਾਂ ਸ਼ਿਕਾਰੀਆਂ ਨੂੰ ਇਹ ਹੀ ਨਹੀਂ ਪਤਾ ਕਿ ਗਰੁੱਪਿੰਗ ਚੱਲੀ ਕਿੱਥੋਂ ਆ, ਕੀਤੀ ਕਿੰਨੇ ਸ਼ੁਰੂ, ਕਿਉਂ ਕੀਤੀ, ਕਿਸੇ ਨੂੰ ਇਸ ਗੱਲ ਦਾ ਇਲਮ ਹੀ ਨਹੀਂ। ਸਰ ਇਹ ਤਾਂ ਤੁਹਾਡੇ ਸਿਰ ਸਿਹਰਾ ਕਿ ਤੁਸੀਂ ਜਨਾਬ ਗਰੁੱਪਾਂ ਦੀ ਜਿਹੜੀ ਨਾ ਇਹ ਮਸ਼ਵਰਾ ਦੇ ਤੌਰ ਗਰੁੱਪ ਬਣਾਏ,